हाँ जी डियर स्टूडेंट्स, आज आप न्यूट्रिशन इन एनिमल्स के बारे पढ़ांगे भी एनिमल्स किस तरह भोजन का इनटेक करते हैं तो किस तरह उस भोजन का डाइजेशन होंदा, उस तो बाद उदा किस तरह बॉडी उनू यूटिलाइज़ करती है, ये सब आप आज दे वीडियो दे विच पढ़ांगे। सब तो पहला डाइजेशन जो न्यूट्रिशन है वो है कि न्यूट्रिशन का मतलब है भोजन का इनटेक करना ते उदा यूटिलाइजेशन बॉडी दे विच, द मोड ऑफ टेकिंग फूड बाय एन ऑर्गेनिज्म एंड इट्स यूटिलाइजेशन इन द बॉडी इज कॉल्ड न्यूट्रिशन। किस तरह एक ऑर्गेनिज्म है वह भोजन नू अपने बॉडी दे विच लैंदा है, किस तरह इनटेक करता है तो उदा किस तरह यूटिलाइजेशन होंदा है, ये सब की है न्यूट्रिशन है, एनिमल न्यूट्रिशन। एनिमल है वो डायरेक्टली भी लै सकता है तो इनडायरेक्टली भी लै सकता है फूड नू प्लांट्स तो। मेन जो एनिमल्स ने वो अपना भोजन प्लांट्स तो ही लेंदे ने डायरेक्टली या इनडायरेक्टली। हुण डाइजेशन है कि डाइजेशन का मतलब है कॉम्पलैक्स फूड सबसटांस है उनू सिंपल सबसटांस के विच तोड़ना, द प्रोसैस वाई विच कॉम्पलैक्स फूड सबसटांस आर ब्रोकन डाउन इन टू समॉलर सबसटांस इज कॉल्ड डाइजेशन। डिफरेंट वे ऑफ टेकिंग फूड, जो ऑर्गेनिज्म ने धरती के उत्ते वो सब अलग अलग तरीक़ों नाल भोजन लेंदे ने, जिमें कि स्नेल है वो ग्रास खाता है तो मोड की है वह फीडिंग द च्यूइंग, आंट है इनसैक्ट्स खाती है तो किस तरह खाती है स्क्रैपिंग प्रोसैस के थ्रू, ईगल है फ्लैश खाती है मास खाती है ये किस तरह खाती है स्वॉलविंग, हमिंग बर्ड है नैक्टर खाता है सकिंग ठीक है चूस की, लाइस है ब्लड सक करती है, मॉस्किटो है ब्लड सक करता है, बटरफ्लाई है नैक्टर खाती है वो भी सकिंग के थ्रू, हाउस फ्लाई है वो डीके मैटर खाती है किस तरह ब्रैबिंग के थ्रू। आ कुछ कीड़े मकौड़े दिखाए गए ने जो कि अलग अलग तरीक़े नाल भोजन का इनटेक करते हैं। फिर है डाइजेशन दे विच मेन जो न्यूट्रिशन लैंदा ऑर्गेनिज्म किड़े किड़े प्रोसैस के थ्रू न्यूट्रिशन लैंदा, सब तो पहला इंजैक्ट करता ठीक है, इंजैशन होंदा है भोजन अपने बॉडी के अंदर लिया जाता है माउथ के थ्रू, उस तो बाद डाइजेशन होंदा है, उस तो बाद एब्जॉर्प्शन होंदा है, उस तो बाद एसिमिलेशन एंड दैन इजैशन। इन प्रोसैस के बारे हौली हौली अगे आप पढ़ते हैं। सब तो पहला डाइजेशन दे विच डाइजेस्टिव सिस्टम के बारे पढ़ते हैं। डाइजेस्टिव सिस्टम दे विच मेनली दो पार्ट्स ने, एक है डाइजेस्टिव ट्रैक, दूसरा है डाइजेस्टिव ग्लैंड। डाइजेस्टिव ट्रैक दे विच सब तो पहला है बकल कैविटी माउथ, दैन बकल कैविटी नूं ही माउथ कह दिता जाता है, दैन है ईसोफेगस जिन्हों फूड पाइप भी कह दिता जाता है, फिर है स्टमक, फिर है स्मॉल इंटस्टाइन, दैन लार्ज इंटस्टाइन, रैक्टम एंड लास्ट के विच एनस ठीक है। मेन ग्लैंड्स कड़ियां ने सलाइवरी ग्लैंड्स ते लीवर एंड पेनक्रिया, सलाइवरी ग्लैंड अपने माउथ दे विच पाई जाती है ठीक है। उस तो बाद सब तो पहला आप पढ़ांगे माउथ या फिर बकल कैविटी बारे, जो भोजन है आपां उसनू फूड नू आपां किस तरह इनटेक करते हैं माउथ के थ्रू ठीक है, उस प्रोसैस नू की कह दिता जाता है इंजैशन, फूड इज़ टेकन इन टू द बॉडी थ्रू द माउथ, दिस प्रोसैस इज़ कॉल्ड इंजैशन। हुण देखो माउथ दे विच दो मेन पार्ट्स ने, एक है टीथ ते एक है टंग। टंग दा जो कम है वो की हैगा, उदे उत्ते टेस्ट बर्ड्स हुंदियां ने जो भोजन नू टेस्ट कर दियां ने, बिटर कड़वे लई ठीक है,
ਸੋਰ ਖੱਟੇ ਲਈ, ਸਾਲਟ ਨਮਕੀਨ ਲਈ ਅਤੇ ਸਵੀਟ ਮਿੱਠੇ ਲਈ। ਇਹ ਫੋਟੋ ਦੇ ਵਿੱਚ ਅਲੱਗ ਅਲੱਗ ਦਿਖਾਏ ਗਏ ਨੇ ਕਿਹੜੇ ਡਿਟੈਕਟਰ, ਟੇਸਟ ਡਿਟੈਕਟਰ ਕਿੱਥੇ ਕਿੱਥੇ ਪਾਏ ਜਾਂਦੇ ਨੇ। ਫਿਰ ਹੈ ਟੀਥ। ਟੀਥ ਦਾ ਕੀ ਕੰਮ ਹੈ? ਭੋਜਨ ਨੂੰ ਚਬਾਉਣਾ ਮੇਨਲੀ। ਜੋ ਟੀਥ ਨੇ ਮੇਨਲੀ ਚਾਰ ਤਰ੍ਹਾਂ ਦੇ ਨੇ, ਇਨਸੀਜ਼ਰ, ਕੈਨਾਈਨ, ਪ੍ਰੀਮੋਲਰ ਐਂਡ ਮੋਲਰ। ਇਨਸੀਜ਼ਰ ਦਾ ਕੀ ਕੰਮ ਹੈ? ਬੀਟਿੰਗ ਐਂਡ ਕਟਿੰਗ, ਠੀਕ ਹੈ, ਜੋ ਭੋਜਨ ਨੂੰ ਦੀ ਕੱਟ ਵੱਟ ਕਰਦੇ ਨੇ। ਫਿਰ ਹੈ ਕੈਨਾਈਨ। ਕੈਨਾਈਨ ਦਾ ਕੰਮ ਕੀ ਹੈ? ਪੀਅਰਸਿੰਗ ਐਂਡ ਟੀਅਰਿੰਗ, ਜੋ ਚੀਰ ਫਾੜ ਕਰਦੇ ਨੇ ਭੋਜਨ ਦੀ। ਫਿਰ ਹੈ ਪ੍ਰੀਮੋਲਰ ਐਂਡ ਮੋਲਰ, ਜਿਹਦਾ ਕੀ ਕੰਮ ਹੈ? ਗ੍ਰਾਈਂਡਿੰਗ ਅਤੇ ਚੂਇੰਗ, ਠੀਕ ਹੈ। ਹੁਣ ਜੋ ਅਡਲਟਸ ਹੁੰਦੇ ਨੇ ਉਹਨਾਂ ਵਿੱਚ ਟੋਟਲ 32 32 ਟੀਥਸ ਹੁੰਦੇ ਨੇ। ਉਹਨਾਂ ਦੇ ਵਿੱਚ ਡਾਇਗ੍ਰਾਮ ਵਿੱਚ ਦਿਖਾਇਆ ਗਿਆ ਹੈ ਇੱਕ ਲੋਅਰ ਜਾ ਅਤੇ ਅਪਰ ਜਾ। ਇਨਸੀਜ਼ਰ ਲੋਅਰ ਦੇ ਵਿੱਚ ਵੀ 4 ਅਤੇ ਅਪਰ ਦੇ ਵਿੱਚ ਵੀ 4, ਟੋਟਲ 8। ਕੈਨਾਈਨ ਲੋਅਰ ਜੋ 'ਚ ਵੀ 2, ਅਪਰ ਜੋ 'ਚ ਵੀ 2, ਟੋਟਲ 4। ਪ੍ਰੀਮੋਲਰ ਅਤੇ ਮੋਲਰ ਟੋਟਲ 10 10, ਅਪਰ ਅਤੇ ਲੋਅਰ ਜਾ ਦੇ ਵਿੱਚ ਟੋਟਲ ਕਿੰਨੇ ਹੋ ਗਏ? 20, ਠੀਕ ਹੈ। ਇਸ ਤੋਂ ਬਾਅਦ ਕੀ ਆਉਂਦਾ ਹੈ, ਕਿਹੜਾ ਪਾਰਟ ਆਉਂਦਾ? ਫੂਡ ਪਾਈਪ। ਵੈਸੇ ਮਾਊਥ ਦੇ ਵਿੱਚ ਸਲਾਈਵਰੀ ਗਲੈਂਡਸ ਵੀ ਹੁੰਦੀਆਂ ਨੇ, ਜਿਨ੍ਹਾਂ ਦਾ ਜੋ ਸਕ੍ਰੀਸ਼ਨ ਹੈ, ਸਲਾਈਵਾ ਕਿਹਾ ਜਾਂਦਾ ਉਹਨੂੰ, ਉਹਦਾ ਮੇਨ ਕੰਮ ਕੀ ਹੈ? ਸਟਾਰਚ ਦਾ, ਕਾਰਬੋਹਾਈਡਰੇਟ ਦਾ ਡਾਈਜੈਸ਼ਨ ਕਰਨਾ, ਠੀਕ ਹੈ। ਉਸ ਤੋਂ ਬਾਅਦ ਜੋ ਆਪਣੀ ਡਾਈਜੈਸਟਿਵ ਟ੍ਰੈਕ ਹੈ ਉਹਦੇ ਵਿੱਚ ਆ ਜਾਂਦਾ ਫੂਡ ਪਾਈਪ, ਜੋ ਇੱਕ ਪਾਈਪ ਲਾਈਕ ਸਟਰਕਚਰ ਹੁੰਦਾ ਜਿਹਦੇ ਥਰੂ ਜਿਹੜਾ ਫੂਡ ਹੈ ਉਹ ਮਾਊਥ ਤੋਂ ਸਟਮਕ ਤੱਕ ਜਾਂਦਾ। ਫਿਰ ਹੈ ਸਟਮਕ। ਸਟਮਕ ਦੇ ਵਿੱਚ ਇੱਕ ਪਾਊਚ ਲਾਈਕ ਸਟਰਕਚਰ ਹੈ, ਵੱਡਾ ਸਾਰਾ ਪਾਊਚ ਹੈ, ਜਿਸ ਦੇ ਵਿੱਚ ਜੋ ਸਿਕ੍ਰੀਸ਼ਨ ਹੈ ਉਹ ਕੀ ਹੁੰਦਾ ਹੈਗਾ? ਡਾਈਜੈਸਟਿਵ ਜੂਸ ਦਾ ਸਿਕ੍ਰੀਸ਼ਨ ਹੁੰਦਾ, ਹਾਈਡਰੋਕਲੋਰਿਕ ਐਸਿਡ ਦਾ ਹੁੰਦਾ ਅਤੇ ਮਿਊਕਸ ਦਾ ਹੁੰਦਾ। ਇਹਨਾਂ ਦਾ ਕੰਮ ਕੀ ਹੈ? ਡਾਈਜੈਸਟਿਵ ਜੂਸ ਦਾ ਕੰਮ ਹੈ ਡਾਈਜੈਸ਼ਨ ਕਰਨਾ, ਠੀਕ ਹੈ। ਪ੍ਰੋਟੀਨ ਦਾ ਮੇਨ ਡਾਈਜੈਸ਼ਨ ਹੁੰਦਾ। ਉਸ ਤੋਂ ਬਾਅਦ ਹਾਈਡਰੋਕਲੋਰਿਕ ਐਸਿਡ ਦਾ ਕੀ ਕੰਮ ਹੈ? ਇਹ ਭੋਜਨ ਜੋ ਆਪਾਂ ਭੋਜਨ ਲੈਤਾ ਉਹਨੂੰ ਐਸਿਡਿਕ ਬਣਾਉਂਦਾ ਅਤੇ ਜੋ ਵੀ ਉਹਦੇ ਵਿੱਚ ਬੈਕਟੀਰੀਆ ਹੁੰਦੇ ਨੇ ਉਹਨਾਂ ਨੂੰ ਕਿਲ ਕਰਦਾ, ਠੀਕ ਹੈ, ਮਾਰ ਦਿੰਦਾ। ਫਿਰ ਹੈ ਮਿਊਕਸ। ਮਿਊਕਸ ਆਪਣੇ ਜੋ ਸਟਮਕ ਦੀ ਵਾਲਸ ਨੇ, ਠੀਕ ਹੈ, ਉਹਨਾਂ ਨੂੰ ਜੋ ਐਸਿਡ ਹੈ ਉਸ ਤੋਂ ਬਚਾਉਂਦਾ। ਜੋ ਸਟਮਕ ਦੇ ਵਿੱਚ ਹੀ, ਪੇਟ ਦੇ ਵਿੱਚ ਹੀ ਐਸਿਡ ਬਣ ਰਿਹਾ, ਉਸ ਤੋਂ ਜੋ ਸਟਮਕ ਦੀਆਂ ਵਾਲਸ ਨੇ ਉਹਨਾਂ ਤੋਂ ਉਹਨਾਂ ਨੂੰ ਬਚਾਉਂਦਾ ਮਿਊਕਸ, ਠੀਕ ਹੈ। ਫਿਰ ਹੈ ਸਮਾਲ ਇੰਟਸਟਾਈਨ। ਸਮਾਲ ਇੰਟਸਟਾਈਨ ਜੋ ਹੈ ਉਹ ਇੱਕ ਬਹੁਤ ਲੰਮੀ ਕੋਇਲਡ ਟਿਊਬ ਹੈ। ਜੋ ਸਮਾਲ ਇੰਟਸਟਾਈਨ ਹੈ ਉਹਦੇ ਵਿੱਚ ਲੀਵਰ ਤੋਂ ਅਤੇ ਪੈਨਕ੍ਰੀਆਸ ਤੋਂ ਸਿਕ੍ਰੀਸ਼ਨ ਆਉਂਦਾ ਹੈ, ਜਿਹਨੂੰ ਡਾਈਜੈਸਟਿਵ ਜੂਸ ਕਿਹਾ ਜਾਂਦਾ ਹੈਗਾ। ਜੋ ਲੀਵਰ ਦਾ ਸਿਕ੍ਰੀਸ਼ਨ ਹੈ ਉਹ ਪਹਿਲਾਂ ਗੈਲ ਬਲੈਡਰ ਦੇ ਵਿੱਚ ਜਾ ਕੇ ਸਟੋਰ ਹੋ ਜਾਂਦਾ, ਉੱਥੇ ਜਾ ਕੇ ਉਹ ਗਾੜਾ ਹੋ ਜਾਂਦਾ, ਜੋ ਵਾਇਲ ਹੈ ਜੋ ਲੀਵਰ ਦੇ ਵਿੱਚੋਂ ਆਉਂਦਾ। ਜੋ ਵਾਇਲ ਹੈ ਉਹਦਾ ਕੰਮ ਕੀ ਹੈ? ਫੈਟ ਦਾ ਬ੍ਰੇਕਡਾਊਨ ਜਾਂ ਫੈਟ ਦਾ ਡਾਈਜੈਸ਼ਨ। ਪੈਨਕ੍ਰੀਆਸ ਦੇ ਵਿੱਚੋਂ ਜੋ ਵੀ ਪੈਨਕ੍ਰੀਆਟਿਕ ਜੂਸ ਆਉਂਦੇ ਨੇ ਉਹਦਾ ਮੇਨ ਕੰਮ ਹੈ ਕਾਰਬੋਹਾਈਡਰੇਟ ਅਤੇ ਫੈਟ ਪ੍ਰੋਟੀਨ ਦਾ ਡਾਈਜੈਸ਼ਨ ਕਰਨਾ, ਕਾਰਬੋਹਾਈਡਰੇਟ ਅਤੇ ਪ੍ਰੋਟੀਨ। ਫਿਰ ਹੈ ਜੋ ਇੰਟਸਟਾਈਨ ਹੈ, ਸਮਾਲ ਇੰਟਸਟਾਈਨ, ਉਸ ਦੇ ਵਿੱਚੋਂ ਵੀ ਕੁਛ ਜੂਸ ਨਿਕਲਦੇ ਨੇ ਜਿਹਨੂੰ ਇੰਟਸਟੀਨਲ ਜੂਸ ਕਿਹਾ ਜਾਂਦਾ ਹੈਗਾ, ਜਿਹੜਾ ਮੇਨ ਇਹ ਵੀ ਡਾਈਜੈਸ਼ਨ ਦੇ ਵਿੱਚ ਹੀ ਮਦਦ ਕਰਦੇ ਨੇ। ਇਹ ਕੀ ਕਰਦੇ ਨੇ? ਸਟਾਰਚ ਨੂੰ ਗਲੂਕੋਜ਼ ਵਿੱਚ ਤੋੜਦੇ ਨੇ, ਫੈਟ ਨੂੰ ਫੈਟੀ ਐਸਿਡ ਅਤੇ ਗਲਿਸਰੋਲ, ਅਤੇ ਪ੍ਰੋਟੀਨ ਨੂੰ ਅਮਾਈਨੋ ਐਸਿਡ ਦੇ ਵਿੱਚ। ਇਹ ਕੁਛ ਆਪਣੇ ਜੋ ਡਾਈਜੈਸਟਿਵ ਟ੍ਰੈਕ ਹੈ ਉਹਦੇ ਬਾਰੇ ਡਾਇਗ੍ਰਾਮ ਦੇ ਵਿੱਚ ਦਿਖਾਇਆ ਗਿਆ। ਜੋ ਪਹਿਲਾ ਉੱਪਰ ਵਾਲਾ ਪੋਰਸ਼ਨ ਹੈ ਉਹਦੇ ਵਿੱਚ ਦਿਖਾਇਆ ਗਿਆ ਈਸੋਫੇਗਸ ਅਤੇ ਸਟਮਕ। ਫਿਰ ਹੈ ਸਾਈਡ ਦੇ ਉੱਤੇ ਪੂਰੀ ਇੰਟਸਟਾਈਨ ਦਿਖਾਈ ਗਈ ਹੈ, ਸਮਾਲ ਇੰਟਸਟਾਈਨ ਅਤੇ ਲਾਰਜ ਇੰਟਸਟਾਈਨ। ਇੱਕ ਸਾਈਡ 'ਤੇ ਪੂਰਾ ਉਹ ਲੀਵਰ ਵਾਲਾ ਪੋਰਸ਼ਨ, ਗੈਲ ਬਲੈਡਰ, ਪੈਨਕ੍ਰੀਆਸ ਦਿਖਾਇਆ ਗਿਆ ਹੈ ਜੋ ਕਿ ਸਮਾਲ ਇੰਟਸਟਾਈਨ ਦੇ ਨਾਲ ਜੁੜਿਆ ਹੋਇਆ, ਸਮਾਲ ਇੰਟਸਟਾਈਨ ਦਾ ਡਿਊਡੀਨਮ ਪਾਰਟ ਨਾਲ, ਠੀਕ ਹੈ। ਅੱਜ ਆਪਾਂ ਇੰਨਾ ਹੀ ਕਰਾਂਗੇ। ਥੈਂਕ ਯੂ।